ਜੀ ਨਾਜ਼ਰੀਨ, ਸੋਚਾਂ ਦਾ ਸਫ਼ਰ ਡਾਕਟਰ ਸਾਹਿਲ ਦੇ ਨਾਲ ਸਾਡੀ ਪੰਜਾਬੀ ਸੀਰੀਜ਼ ਦੇ ਵਿੱਚ ਅਸੀਂ ਇੱਕ ਵੀਡੀਓ ਬਣਾਈ ਸੀ ਬਜਟ ਤੇ ਕੁਝ ਸਵਾਲ ਛੱਡੇ ਸਨ ਤੇ ਸਾਡੇ ਕੁਝ ਵਿਊਅਰਸ ਨੇ ਬੜੇ ਹੀ ਦਿਲਚਸਪ ਜਵਾਬ ਦਿੱਤੇ ਨੇ ਤੇ ਅੱਜ ਅਸੀਂ ਉਹਨਾਂ ਸਵਾਲਾਂ ਨੂੰ ਜ਼ਿਹਨ 'ਚ ਰੱਖ ਕੇ ਤੇ ਇਹ ਸਵਾਲ ਕਲੀਅਰ ਕਰਦੇ ਹਾਂ। ਅਸੀਂ ਪਹਿਲਾਂ ਇਹ ਸਵਾਲ ਕੀਤਾ ਸੀ ਕਿ ਇਹ ਬਜਟ ਜਿਹੜਾ ਹੈ ਇਹ ਜੁਲਾਈ 'ਚ ਕਿਉਂ ਬੋਲਦਾ ਹੈ, ਯਾਨੀ ਕਿ ਬਜਟ ਜਨਵਰੀ 'ਚ ਕਿਉਂ ਨਹੀਂ ਬੋਲ ਸਕਦਾ। ਫਿਰ ਇੱਕ ਸਵਾਲ ਸਾਡੇ ਜ਼ਿਹਨ ਵਿੱਚ ਜਾਂ ਇੱਕ ਸੋਚ ਸਾਡੇ ਜ਼ਿਹਨ ਵਿੱਚ ਆਈ ਸੀ ਕਿ ਇਹ ਬਜਟ ਜਿਹੜਾ ਹੈ ਇਹ 2 ਸਾਲਾਂ ਦਾ ਤੇ ਓਵਰਲੈਪ ਕਿਉਂ ਕਰਦਾ ਹੈ, ਯਾਨੀ ਕਿ 2025-26 2026-27 ਇਹ ਇੰਜ ਕਿਉਂ ਹੁੰਦਾ ਹੈ। ਤੇ ਸਾਡਾ ਤੀਸਰਾ ਸਵਾਲ ਇਹ ਸੀ ਕਿ ਇਹ ਫਾਈਨੈਂਸ਼ੀਅਲ ਈਅਰ ਤੇ ਫਿਜ਼ੀਕਲ ਈਅਰਸ ਇਹ ਕੀ ਹੁੰਦੇ ਨੇ, ਕੈਲੰਡਰ ਈਅਰਸ ਇਹ ਕੀ ਹੁੰਦੇ ਨੇ। ਤੇ ਬੜੇ ਦਿਲਚਸਪ ਜਵਾਬ ਆਏ। ਕੁਝ ਵਿਊਅਰਸ ਨੇ ਇਹ ਕਿਹਾ ਕਿ ਜੀ ਚूंकि ਅਸੀਂ ਇੰਗਲੈਂਡ ਦਾ ਹਿੱਸਾ ਰਹੇ ਹਾਂ ਤੇ ਇੰਗਲੈਂਡ ਨੇ ਸਾਨੂੰ ਕਿਹਾ ਹੈ ਕਿ 1 ਜੁਲਾਈ ਤੋਂ ਹੀ ਸਾਲ ਸ਼ੁਰੂ ਕਰਨੇ। ਕਿਸੇ ਨੇ ਕਿਹਾ ਨਹੀਂ ਜੀ, ਇੰਟਰਨੈਸ਼ਨਲੀ ਇਹ ਰੂਲ ਐਂਡ ਰੈਗੂਲੇਸ਼ਨ ਹੈ। ਤੇ ਇੱਕ ਸਵਾਲ ਦਰਮਿਆਨ 'ਚ ਮੈਨੂੰ ਹੋਰ ਯਾਦ ਆ ਗਿਆ ਕਿ ਇਹ ਵੀ ਅਸੀਂ ਪੁੱਛਿਆ ਸੀ ਕਿ ਬਜਟ ਜਿਹੜਾ ਹੈ ਇਹ ਸਾਰੀ ਦੁਨੀਆ ਤੇ ਹੀ ਬੋਲਦਾ ਹੈ ਜਾ ਕੇ ਜੂਨ ਦੇ ਵਿੱਚ ਤੇ 1 ਜੁਲਾਈ ਤੋਂ ਸ਼ੁਰੂ ਹੁੰਦਾ ਹੈ, ਜਾਂ ਇਸ ਦੀ ਮੁਖਤਲਿਫ ਕੰਟਰੀ ਦੇ ਵਿੱਚ ਮੁਖਤਲਿਫ ਡੇਟ ਨੇ। ਬਹੁਤ ਹੀ ਦਿਲਚਸਪ ਸਵਾਲ ਹੈ। ਬੜੇ ਲੋਕਾਂ ਨੇ ਪਾਰਟਿਸਿਪੇਟ ਕੀਤਾ ਔਰ ਬੜੇ ਲੋਕਾਂ ਨੇ ਵੀਡੀਓ ਨੂੰ ਪਸੰਦ ਵੀ ਕੀਤਾ। ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ। ਤੁਸੀਂ ਸਾਡੀ ਵੀਡੀਓ ਨੂੰ ਪਸੰਦ ਕੀਤਾ। ਸਾਡੀ ਕੋਸ਼ਿਸ਼ ਇਹ ਕਾਵਿਸ਼ ਹੈ ਅਸੀਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਕਨਸੈਪਟ ਕਲੀਅਰ ਕਰੀਏ ਔਰ ਉਹਨਾਂ ਲੋਕਾਂ ਦੇ ਕਨਸੈਪਟ ਵੀ ਜਿਨ੍ਹਾਂ ਨੂੰ ਉਰਦੂ ਤੇ ਇੰਗਲਿਸ਼ ਸਮਝਣ 'ਚ ਥੋੜ੍ਹੀ ਪਰੇਸ਼ਾਨੀ ਹੁੰਦੀ ਹੈ। ਇਸ ਵਾਸਤੇ ਅਸੀਂ ਇਹ ਸੀਰੀਜ਼ ਪੰਜਾਬੀ ਦੇ ਵਿੱਚ ਸ਼ੁਰੂ ਕੀਤੀ ਹੈ। ਵੈਸੇ ਵੀ ਪੰਜਾਬੀ ਬੜੀ ਮਿੱਠੀ, ਬੜੀ ਸੁਥਰੀ, ਬੜੀ ਸਾਫ਼ ਜ਼ਬਾਨ ਹੈ ਔਰ ਇਹ ਸਾਡੀ ਪੰਜਾਬ ਦੀ ਮਾਦਰੀ ਜ਼ਬਾਨ ਵੀ ਹੈ, ਯਾਨੀ ਕਿ ਮਾਂ ਬੋਲੀ ਜ਼ਬਾਨ ਹੈ। ਤੇ ਇਸ ਜ਼ਬਾਨ ਦਾ ਵੀ ਜ਼ਾਹਿਰ ਸਾਡੇ ਤੇ ਹੱਕ ਹੈ ਕਿ ਅਸੀਂ ਇਸ ਦੇ ਵਿੱਚ ਗੱਲ ਕਰੀਏ ਔਰ ਇਸ ਜ਼ਬਾਨ ਨੂੰ ਵੀ ਮਹਿਫੂਜ਼ ਰਹਿਣਾ ਚਾਹੀਦਾ ਹੈ। ਲਓ ਜੀ, ਪਹਿਲਾ ਸਵਾਲ ਅਸੀਂ ਇਹ ਪੁੱਛਿਆ ਸੀ ਕਿ ਬਜਟ ਕੀ ਹੁੰਦਾ ਹੈ। ਤੇ ਅਸੀਂ ਬੜੀ ਸਾਦਾ ਮਿਸਾਲ ਦੇ ਨਾਲ ਇਹ ਦੱਸਨੇ ਆ ਕਿ ਬੰਦੇ ਕਨਫਿਊਜ਼ ਨਾ ਹੋ ਜਾਣ ਕਿ ਬਜਟ ਕੀ ਹੁੰਦਾ। ਇੱਕ ਗੱਲ ਤਾਂ ਇਹ ਹੈ ਕਿ ਬਜਟ ਜਿਹੜੀ ਹੈ ਨਾ ਉਹ ਅਗਲੀ ਇੱਕ ਪਲੈਨਿੰਗ ਹੁੰਦੀ ਹੈ, ਯਾਨੀ ਕਿ ਅਗਲੇ ਸਾਲ ਦਾ ਹੁੰਦਾ ਹੈ। ਯਾਨੀ ਜਿਹੜਾ ਜੂਨ 'ਚ ਬਜਟ ਅਸੀਂ ਬੋਲਿਆ ਹੈ ਨਾ, ਇਹ ਬਜਟ ਹੈਗਾ ਹੈ ਜੁਲਾਈ 2026 ਤੋਂ 2027 ਜੂਨ ਤੱਕ, ਯਾਨੀ 2026 2027 ਦਾ। ਲਿਹਾਜ਼ਾ ਇਹ ਅਗਲੇ ਪੀਰੀਅਡ ਦਾ ਹੁੰਦਾ ਹੈ। ਮੈਂ ਸਾਦਾ ਮਿਸਾਲ ਨਾਲ ਤੁਹਾਨੂੰ ਦੱਸਣਾ ਕਿ ਜਿਹੜੇ ਪਿੰਡਾਂ 'ਚ ਲੋਕ ਰਹਿੰਦੇ ਨੇ ਕਿ ਉਹ ਬਜਟ ਨੂੰ ਕਿਵੇਂ ਸਮਝਣ। ਮਿਸਾਲ ਦੇ ਤੌਰ ਤੇ ਤੁਸੀਂ ਹੁਣ ਇਹ ਸੋਚ ਲਿਆ ਕਿ ਜੁਲਾਈ ਦੇ ਵਿੱਚ ਤੁਸੀਂ ਜਾਂ ਅਗਸਤ ਦੇ ਵਿੱਚ ਤੁਸੀਂ ਆਪਣੇ ਬੇਟੇ ਦੀ ਸ਼ਾਦੀ ਕਰਨੀ ਹੈ। ਤੇ ਜਦੋਂ ਤੁਸੀਂ ਆਪਣੇ ਬੇਟੇ ਦੀ ਸ਼ਾਦੀ ਕਰਨੀ ਹੈ ਤੇ ਜ਼ਾਹਿਰ ਹੈ ਖਰਚਾ ਹੋਏਗਾ। ਤੇ ਤੁਸੀਂ ਹੁਣ ਜੂਨ ਦੇ ਵਿੱਚ ਬੈਠ ਕੇ ਹਿਸਾਬ ਕਿਤਾਬ ਲਗਾਉਣਾ ਸ਼ੁਰੂ ਕਰ ਦਿੱਤਾ ਹੈ ਕਿ ਜ਼ੇਵਰ ਕਿੰਨਾ ਆਏਗਾ, ਉਸਦਾ ਜਿਹੜਾ ਵਲੀਮਾ ਹੈ ਉਹਦੇ ਤੇ ਕਿੰਨਾ ਖਰਚਾ ਆਏਗਾ ਔਰ ਮਹਿਮਾਨਾਂ ਨੂੰ ਕਾਰਡ ਭੇਜਣ ਦਾ ਕਿੰਨਾ ਖਰਚਾ ਆਏਗਾ, ਕੱਪੜੇ ਕਿੰਨੇ ਦੇ ਖਰੀਦੇ ਜਾਣਗੇ। ਤੇ ਤੁਸੀਂ ਸਾਰੇ ਖਰਚਿਆਂ ਦਾ ਹਿਸਾਬ ਹੁਣ ਤੋਂ ਲਾਣਾ ਸ਼ੁਰੂ ਕਰ ਦਿੱਤਾ ਤੇ ਨਾਲ ਤੁਸੀਂ ਇਹ ਵੀ ਹਿਸਾਬ ਲਾਣਾ ਸ਼ੁਰੂ ਕਰ ਦਿੱਤਾ ਹੈ ਕਿ ਪੈਸੇ ਕਿੱਧਰੋਂ ਆਉਣਗੇ। ਯਾਨੀ ਕਿ ਜਿਹੜਾ ਵਲੀਮੇ ਦਾ ਖਰਚਾ ਹੈ, ਜਿਹੜਾ ਕਿ ਸ਼ਾਦੀ ਦਾ ਖਰਚਾ ਹੈ, ਜਿਹੜਾ ਕਿ ਉਹ ਗੱਡੀਆਂ ਲੈਣ ਦਾ ਖਰਚਾ ਹੈ, ਕੈਮਰਿਆਂ ਦਾ ਖਰਚਾ ਹੈ ਔਰ ਬਾਕੀ ਸ਼ਾਦੀ ਦਾ ਖਰਚਾ ਹੈ, ਉਹ ਕਿੱਥੋਂ ਪੂਰਾ ਹੋਏਗਾ, ਉਹ ਕਿੱਥੋਂ ਪੈਸੇ ਆਉਣਗੇ। ਤੁਸੀਂ ਹੁਣ ਹੀ ਇਹ ਹਿਸਾਬ ਲਗਾਉਂਦੇ ਹੋ ਔਰ ਪਹਿਲੇ ਤੋਂ ਹੀ ਇਹ ਪਲਾਨ ਕਰ ਲੈਂਦੇ ਹੋ ਕਿ ਜੀ ਅਗਸਤ ਨਵੰਬਰ 'ਚ ਸ਼ਾਦੀ ਹੈ, ਨਵੰਬਰ ਦੇ ਵਿੱਚ ਚਾਵਲ ਦੀ ਫਸਲ ਵੀ ਆ ਜਾਣੀ ਹੈ, ਲਿਹਾਜ਼ਾ ਮੈਂ ਉਹਨੂੰ ਵੇਚ ਦੇਵਾਂਗਾ। ਤੁਸੀਂ ਇਹ ਅੰਦਾਜ਼ਾ ਲਾਇਆ ਕਿ ਇੰਨੇ ਦੇ ਚਾਵਲ ਮੇਰੇ ਵਿਕ ਜਾਣਗੇ ਔਰ ਇਹ ਵੀ ਮੈਂ ਇਸ ਤਰ੍ਹਾਂ ਪੂਰਾ ਕਰ ਲਵਾਂਗਾ। ਮੇਰੀ ਗੱਲ ਤੁਸੀਂ ਸਮਝ ਗਏ ਹੋਵੋਗੇ ਕਿ ਬਜਟ ਜਿਹੜਾ ਹੈ ਉਹ ਫਿਊਚਰ ਦੇ ਆਉਣ ਵਾਲੇ ਸਾਲ ਦਾ ਖਰਚਿਆਂ ਦਾ ਤੇ ਰੈਵਨਿਊ ਦਾ, ਇਨਕਮ ਦਾ ਹਿਸਾਬ ਕਿਤਾਬ ਹੁੰਦਾ ਹੈ ਕਿ ਮੇਰੇ ਖਰਚੇ ਕਿੰਨੇ ਹੋਣਗੇ ਤੇ ਮੇਰੇ ਇਨਕਮ। ਜੇ ਖਰਚੇ ਵੱਧ ਜਾਣ ਤੇ ਉਹਨੂੰ ਡੈਫੀਸਿਟ ਬਜਟ ਕਹਿੰਦੇ ਨੇ, ਜਿਹੜਾ ਅਕਸਰ ਪਾਕਿਸਤਾਨ ਦਾ ਹੁੰਦਾ ਹੈ। ਤੇ ਜੇ ਖਰਚੇ ਘਟ ਜਾਣ, ਇਨਕਮ ਵੱਧ ਜਾਵੇ ਤੇ ਉਹਨੂੰ ਸਰਪਲਸ ਬਜਟ ਕਹਿੰਦੇ ਨੇ, ਜਿਹੜਾ ਸਾਡਾ ਕਦੀ ਨਹੀਂ ਹੋਇਆ। ਤੇ ਬਹਰਹਾਲ ਸਮਝ ਆ ਗਈ ਕਿ ਬਜਟ ਕੀ ਹੁੰਦਾ ਹੈ। ਸਵਾਲ ਪਹਿਲਾ ਇਹ ਸੀ ਕਿ ਬਜਟ
ਫਿਊਚਰ ਆਉਣ ਵਾਲੇ ਸਾਲ ਦਾ ਖਰਚਿਆਂ ਦਾ ਯਾਨੀ ਉਹਨਾਂ ਦੇ ਐਕਸਪੈਂਸ ਦਾ ਤੇ ਉਹਨਾਂ ਦੀ ਇਨਕਮ ਯਾਨੀ ਰੈਵਨਿਊ ਦਾ ਹਿਸਾਬ ਕਿਤਾਬ ਹੁੰਦਾ ਹੈ। ਔਰ ਉਹ ਹਿਸਾਬ ਕਿਤਾਬ ਅਗਰ ਅਸੀਂ ਨਾ ਕੀਤਾ ਹੋਵੇ ਤੇ ਅੱਗੇ ਜਾ ਕੇ ਸਾਨੂੰ ਮਸਲਨ ਅਸੀਂ ਇਹ ਨਹੀਂ ਸੋਚਦੇ ਕਿ ਜੀ ਅਸੀਂ ਜਿਹੜਾ ਵਲੀਮੇ ਦਾ ਖਰਚਾ ਕਰਨਾ ਹੈ ਉਹ ਕਿੱਥੋਂ ਆਏਗਾ, ਤੇ ਜਦੋਂ ਅਸੀਂ ਵਲੀਮਾ ਕਰਨਾ ਹੈ ਅਗਰ ਪੈਸੇ ਨਾ ਹੋਏ ਤੇ ਉਹ ਮਸਲਾ ਹੋ ਜਾਏਗਾ। ਤੇ ਅਸੀਂ ਅੱਜ ਹੀ ਯਾਨੀ ਜੂਨ ਚ ਬੈਠ ਕੇ ਨਵੰਬਰ ਦੇ ਇਵੈਂਟ ਦਾ ਹਿਸਾਬ ਕਿਤਾਬ ਜਿਹੜਾ ਉਹ ਕਰਦੇ ਪਏ ਹਾਂ ਤੇ ਇਹਨੂੰ ਅਸੀਂ ਬਜਟ ਕਹਿੰਦੇ ਹਾਂ। ਅੱਛਾ, ਫਿਰ ਇੱਕ ਸਵਾਲ ਇਹ ਸੀ ਕਿ ਜੀ ਜਿਹੜਾ ਬਜਟ ਹੈ ਇਹ ਜਨਵਰੀ ਚ ਕਿਉਂ ਨਹੀਂ ਬੋਲ ਸਕਦਾ, ਔਰ ਪੂਰੀ ਦੁਨੀਆ ਦੇ ਜਿੰਨੇ ਵੀ ਮੁਲਕ ਨੇ ਕਿਆ ਉਹਨਾਂ ਦਾ ਬਜਟ ਜਿਹੜਾ ਹੈ ਉਹ ਮੁਖਤਲਿਫ ਮਹੀਨਿਆਂ ਚ ਬੋਲਿਆ ਜਾਂਦਾ ਹੈ ਜਾਂ ਉਹਨਾਂ ਦਾ ਬਜਟ ਸਾਰਿਆਂ ਦਾ ਜੂਨ ਚ ਬੋਲਿਆ ਜਾਂਦਾ ਹੈ। तो इसका जवाब है कि पूरी दुनिया दे विच बजट जिहड़ा है ना मुख्तलिफ मुल्क मुख्तलिफ महीनों च बोलते, कोई मार्च च बोलते ने, कोई दसंबर च बोलते ने, किसी का बजट जिहड़ा है ना वो अक्तूबर च भी हुंदा है ते किसी का बजट कित्थे हुंदा है, किसी का बजट कित्थे हुंदा है। अच्छा, ये बजट किवें फैसला असीं करदे हां कि बजट कदों बोलिया जाए? ते यकीनन जदों तो साल शुरू होना है, क्योंकि पाकिस्तान एक एग्रीकल्चर कंट्री, एक ज़रई मुल्क है, ते साडा इंसार दो बड़ी फसलां ते जिन्हों असीं एक नूं रबी कहने आ और एक नूं खरीफ कहने आ। जिहड़ी रबी दी फसल है जिंदे विच गंदम शामिल है, बड़ी तादाद गंदम दे नाल चने भी ने, जौ भी ने और गंदम दे नाल नाल होर चीज़ां भी ने, लेकिन साडी मेन फसल जिहड़ी है और रबी दी वो गंदम है। ਤੇ ਖਰੀਫ ਦੀ ਸਾਡੀ ਮੇਨ ਫਸਲ ਜਿਹੜੀ ਹੈ ਵੱਡੀ ਫਸਲ ਉਹ ਹੈਗੀ ਹੈ ਚਾਵਲ ਦੀ, ਤੇ ਚਾਵਲ ਦੇ ਨਾਲ ਹੋਰ ਵੀ ਨੇ ਫਸਲਾਂ ਮਿਲ ਕੇ ਇਹ ਖਰੀਫ। ਯਾਨੀ ਕਿ ਪਾਕਿਸਤਾਨ ਜਿਹੜਾ ਹੈ ਇੱਕ ਜ਼ਰਈ ਮੁਲਕ ਹੈ ਔਰ ਇਹਦੀ ਇਨਕਮ ਜ਼ਰਾਤ ਤੋਂ ਆਉਂਦੀ ਹੈ। ਪਹਿਲੇ ਤਾਂ ਇਹ ਸਾਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ। ਹੁਣ ਅਸੀਂ ਦੇਖਣਾ ਹੈ ਕਿ ਸਾਡਾ ਜਿਹੜਾ ਸਾਲ ਹੈ ਜ਼ਰਈ ਸਾਲ ਉਹ ਕਦੋਂ ਸ਼ੁਰੂ ਹੁੰਦਾ ਹੈ। ਸਾਡਾ ਰਬੀ ਦੀ ਜਿਹੜੀ ਫਸਲ ਹੈ ਯਾਨੀ ਗੰਦਮ ਦੀ ਫਸਲ ਹੈ ਉਹ 30 ਜੂਨ ਤੱਕ ਸਾਰੀ ਦੀ ਸਾਰੀ ਹਾਰਵੈਸਟ ਯਾਨੀ ਅਸੀਂ ਕਾਸ਼ਤ ਕਰ ਲੈਂਦੇ ਹਾਂ। ਅਸੀਂ ਸਪੋਜ਼ ਕਰਦੇ ਹਾਂ ਕਿ 1 ਜੁਲਾਈ ਤੋਂ ਮੂੰਜੀ ਯਾਨੀ ਖਰੀਫ ਦੀ ਫਸਲ ਅਸੀਂ ਸ਼ੁਰੂ ਕਰ ਦਿੰਦੇ ਹਾਂ। ਇਸ ਵਾਸਤੇ ਅਸੀਂ 1 ਜੁਲਾਈ ਤੋਂ ਹੀ ਇਹ ਬਜਟ ਸ਼ੁਰੂ ਕਰਦੇ ਹਾਂ। ਸਮਝ ਗਏ ਹੋ? ਯਾਨੀ ਬਜਟ ਜਿਹੜਾ ਹੈ ਆਪਣੀ ਕਿਸੇ ਵੀ ਮੁਲਕ ਦੀ ਜਿਹੜੀ ਕੋਰ ਪ੍ਰੋਡਕਟ ਹੋਏ, ਜਿਹੜੀ ਵੱਡੀ ਉਸਦੀ ਪ੍ਰੋਡਕਟ ਹੈ ਜਿਸ ਦੇ ਉੱਤੇ ਉਸਦਾ ਇਨਸਾਰ ਹੈ ਉਸ ਨੂੰ ਦੇਖ ਕੇ ਬਣਾਇਆ ਜਾਂਦਾ। ਅਗਰ ਕਿਸੇ ਮੁਲਕ ਦੀ, ਮੈਂ ਸਪੋਜ਼ ਕਰਦਾ, ਮੈਂ ਇੰਜ ਹੀ ਫਰਜ਼ ਕਰਦਾ ਪਿਆ, ਅਗਰ ਕਿਸੇ ਮੁਲਕ ਦੀ ਫਸਲ ਗੰਨਾ ਹੀ ਹੋਵੇ ਤੇ ਗੰਨੇ ਦਾ ਸੀਜ਼ਨ ਕਦੋਂ ਖਤਮ ਹੁੰਦਾ ਹੈ ਤੇ ਕਦੋਂ ਸ਼ੁਰੂ ਹੁੰਦਾ ਹੈ ਤੇ ਸਾਨੂੰ ਫਿਰ ਉਸ ਹਿਸਾਬ ਦੇ ਨਾਲ ਇਹਨੂੰ ਚੱਲਣਾ ਪਏਗਾ। ਤੇ ਇਸੇ ਤਰ੍ਹਾਂ ਕਈ ਮੁਲਕ ਜਿਹੜੇ ਨੇ ਉਹ ਕਿਸ ਤਰ੍ਹਾਂ, ਕਈ ਮੁਲਕ ਕਿਸ ਤਰ੍ਹਾਂ, ਔਰ ਮੁਖਤਲਿਫ ਮੁਲਕ ਮੁਖਤਲਿਫ ਤਰੀਕਿਆਂ ਨਾਲ ਬਜਟ ਜਿਹੜਾ ਨਾ ਉਹਨਾਂ ਦੀ, ਚੂੰਕਿ ਕੋਰ ਪ੍ਰੋਡਕਟ ਦਾ ਲਾਈਫ ਸਾਈਕਲ ਡਿਫਰੈਂਟ ਹੈ, ਇਸ ਵਾਸਤੇ ਉਹ ਡਿਫਰੈਂਟ ਤਰੀਕਿਆਂ ਨਾਲ ਉਹਨੂੰ ਡੀਲ ਕਰਦੇ ਨੇ। ਇੱਕ ਸਵਾਲ ਇਹ ਵੀ ਸੀ ਕਿ ਇਹ ਫਿਜ਼ੀਕਲ ਈਅਰ ਔਰ ਫਾਈਨੈਂਸ਼ੀਅਲ ਈਅਰ ਕੀ ਹੁੰਦਾ? ਫਾਈਨੈਂਸ਼ੀਅਲ ਈਅਰ ਉਹ ਹੁੰਦਾ ਜਿਹਦੇ 'ਚ ਸਾਨੂੰ ਫਾਈਨੈਂਸ਼ੀਅਲ ਰਿਪੋਰਟ ਬਣਾਉਣੀਆਂ ਹੁੰਦੀਆਂ ਨੇ, ਤੇ ਫਿਜ਼ੀਕਲ ਈਅਰ ਉਹ ਹੁੰਦਾ ਹੈ ਕਿ ਜਦੋਂ ਅਸੀਂ ਟੈਕਸ ਯਾਨੀ ਕਿ ਸਾਡੇ ਕੋਲ FBR ਟੈਕਸ ਕਲੈਕਟ ਕਰਨ ਦਾ ਜਿਹੜਾ ਉਹ ਸਾਲ ਹੈ। ਪਾਕਿਸਤਾਨ ਦੇ ਵਿੱਚ ਫਿਜ਼ੀਕਲ ਈਅਰ ਔਰ ਫਾਈਨੈਂਸ਼ੀਅਲ ਈਅਰ ਇੱਕੋ ਹੀ ਹੈ, ਯਾਨੀ 1 ਜੁਲਾਈ ਤੋਂ ਸ਼ੁਰੂ ਹੁੰਦੇ ਆ। ਅਸੀਂ ਇਹ ਸਪੋਜ਼ ਕਰਦੇ ਹਾਂ ਕਿ 30 ਜੂਨ ਤੱਕ ਜਿਹੜੀ ਸਾਡੀ ਗੰਦਮ ਦੀ ਫਸਲ ਹੈ ਉਹ ਬਿਲਕੁਲ ਕੱਟ ਗਈ ਔਰ ਨਵੀਂ ਫਸਲ ਸ਼ੁਰੂ ਹੋ ਗਈ, ਤੇ ਲਿਹਾਜ਼ਾ ਅਸੀਂ ਜਨਵਰੀ ਦੇ ਵਿੱਚ ਨਹੀਂ ਕਰ ਸਕਦੇ। ਉਸ ਦੀ ਵਜ੍ਹਾ ਇਹ ਕਿ ਜਨਵਰੀ 'ਚ ਤੇ ਅਜੇ ਅਸੀਂ ਰਬੀ ਦੀ ਫਸਲ ਕਾਸ਼ਤ ਕਰ ਰਹੇ ਹੁੰਦੇ ਹਾਂ। ਹਜੇ ਉਹ ਕੁਛ ਕਾਸ਼ਤ ਕਰ ਚੁੱਕੇ ਹੁੰਦੇ ਆ, ਬਲਕਿ ਨਵੰਬਰ ਦਸੰਬਰ 'ਚ ਉਹ ਫਸਲ ਹਜੇ ਪੂਰੀ ਤਰ੍ਹਾਂ ਮੈਚਿਓਰ ਨਹੀਂ ਹੋਈ ਹੁੰਦੀ। ਇਸ ਵਾਸਤੇ ਜਨਵਰੀ 'ਚ, ਹਾਲਾਂਕਿ ਜਨਵਰੀ ਦੇ ਵਿੱਚ ਸਾਨੂੰ ਫਾਇਦਾ ਹੈ ਕਿਉਂਕਿ ਧੁੰਦ ਵੀ ਹੁੰਦੀ ਹੈ ਤੇ ਜੇ ਕੀਮਤਾਂ ਵੱਧ ਵੀ ਜਾਣ ਤੇ ਲੋਕਾਂ ਨੂੰ ਐਡਾ ਪਤਾ ਨਹੀਂ ਲੱਗਣਾ, ਲੇਕਿਨ ਇਸ ਦੇ ਬਾਵਜੂਦ ਵੀ ਅਸੀਂ ਜਨਵਰੀ 'ਚ ਨਹੀਂ ਕਰ ਸਕਦੇ ਕਿਉਂਕਿ ਇਸ ਦੀ ਵਜ੍ਹਾ ਸਾਨੂੰ ਨਜ਼ਰ ਆਉਂਦੀ ਪਈ ਹੈ ਕਿ ਉਸ ਦੀ ਵਜ੍ਹਾ ਇਹ ਕਿ ਅਸੀਂ ਜਿਹੜਾ ਸਾਡਾ ਈਅਰ ਹੈ ਜਿਹੜੀ ਸਾਡੀ ਫਸਲ ਹੈ ਉਹ 30 ਜੂਨ ਤੱਕ ਪੱਕਦੀ ਹੈ। ਤੇ ਇਸ ਨੂੰ ਇਜਾਜ਼ਤ ਦਿਓ ਅੱਜ ਦੀ ਇਸ ਸੋਚ ਨਾਲ ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਬਜਟ ਕੀ ਹੁੰਦਾ ਹੈ। ਹੁਣ ਤੁਸੀਂ ਇਹ ਵੀ ਸਮਝ ਗਏ ਹੋਵੋਗੇ ਕਿ ਬਜਟ ਕਿਉਂ ਜੂਨ ਦੇ ਵਿੱਚ ਬੋਲਿਆ ਜਾਂਦਾ ਹੈ ਔਰ ਕਿਉਂ ਕਰਕੇ ਸਾਨੂੰ ਇਹ ਕਰਨਾ ਪੈਂਦਾ ਹੈ।
ਬਹਰਹਾਲ ਬਜਟ ਇੱਕ ਫੋਰਕਾਸਟਿੰਗ ਹੁੰਦੀ ਹੈ, ਬਜਟ ਇੱਕ ਹਿਸਾਬ ਕਿਤਾਬ ਹੁੰਦਾ ਹੈ, ਫਿਊਚਰ ਦਾ ਹਿਸਾਬ ਕਿਤਾਬ ਖਰਚੇ ਦਾ ਤੇ ਉਸ ਦੇ ਇਨਕਮ ਦਾ। ਤੇ ਅੱਲਾ ਕਰੇ ਕਿ ਸਾਡੀ ਇਨਕਮ ਵੱਧ ਜਾਵੇ, ਸਾਡੇ ਖਰਚੇ ਘਟ ਜਾਣ। ਇਸ ਦੁਆ ਨਾਲ ਮੈਂ ਕਵਾਂਗਾ ਪਾਕਿਸਤਾਨ ਜ਼ਿੰਦਾਬਾਦ।